ਬੇਗਾਨੀ ਹੋਵੇ ਪੌੜੀ ਉਸ ਤੇ ਚੜੀ ਦਾ ਨਹੀਂ ਹੁੰਦਾ ਬੇਗਾਨੀ ਹੋਵੇ ਪੌੜੀ ਉਸ ਤੇ ਚੜੀ ਦਾ ਨਹੀਂ ਹੁੰਦਾ ਬਿਨਾਂ ਜਾਣਕਾਰ ਬੰਦੇ ਕੋਲ ਖੜੀ ਦਾ ਨਹੀਂ ਹੁੰਦਾ ਅਣਜਾਣ ਬੰਦਾ ਕੋਈ ਸਮਾਨ ਦੇਵੇ ਐਵੇਂ ਫੜੀ ਦਾ ਨਹੀਂ ਹੁੰਦਾ ਸਿਆਣਾ ਜੇਕਰ ਕੋਈ ਗੱਲ ਸਮਝਾਵੇ ਉਰੇ ਅੜੀ ਦਾ ਨਹੀਂ ਹੁੰਦਾ ਬਿਨਾਂ ਗੱਲ ਤੋਂ ਕਦੇ ਕਿਸੇ ਦੇ ਨਾਲ ਲੜੀ ਦਾ ਨਹੀਂ ਹੁੰਦਾ ਜੇ ਖੁਦ ਕੋਲ ਹੋ ਗਈ ਹੋਵੇ ਗਲਤੀ ਸਵੀਕਾਰ ਕਰ ਲਓ ਜੇ ਖੁਦ ਕੋਲ ਹੋ ਗਈ ਹੋਵੇ ਗਲਤੀ ਸਵੀਕਾਰ ਕਰ ਲਵੋ ਐਵੇਂ ਆਪਣਾ ਦੋਸ਼ ਕਿਸੇ ਦੂਜੇ ਸਿਰ ਮੜੀਦਾ ਨਹੀਂ ਹੁੰਦਾ ਜਿਹਨੂੰ ਪੜਿਆ ਫਾਇਦਾ ਕੋਈ ਹੁੰਦਾ ਹੀ ਨਾ ਹੋਵੇ ਜਿਸਨੂੰ ਪੜਿਆ ਫਾਇਦਾ ਕੋਈ ਹੁੰਦਾ ਹੀ ਨਾ ਹੋਵੇ ਉਸ ਕਿਤਾਬ ਨੂੰ ਫਿਰ ਵਾਰ-ਵਾਰ ਪੜੀਦਾ ਨਹੀਂ ਹੁੰਦਾ ਜਿਸ ਘਰ ਚ ਗਿਆਨ ਨੂੰ ਇੱਜ਼ਤ ਸਤਕਾਰ ਹੀ ਨਾ ਮਿਲੇ ਜਿਸ ਘਰ ਵਿੱਚ ਗਿਆਨ ਨੂੰ ਇੱਜ਼ਤ ਸਤਿਕਾਰ ਹੀ ਨਾ ਮਿਲੇ ਉਸ ਘਰ ਵਿੱਚ ਮੂੜ ਫਿਰ ਬੜੀ ਦਾ ਨਹੀਂ ਹੁੰਦਾ ਜਿਹੜੇ ਗਲਗਲ ਉੱਤੇ ਮੁਕਰ ਜਾਣ ਹਮੇਸ਼ਾ ਹੀ ਜਿਹੜੇ ਗਲਗਲ ਉੱਤੇ ਮੁਕਰ ਜਾਣ ਹਮੇਸ਼ਾ ਹੀ ਅਜੇ ਲੋਕਾਂ ਤੇ ਇਤਵਾਰ ਕਰੀ ਦਾ ਨਹੀਂ ਹੁੰਦਾ ਸਭ ਦਾ ਭਲਾ ਕਰੋ ਸਭ ਦੀਆਂ ਅਸੀਸਾਂ ਹੀ ਲਓ ਸਭ ਦਾ ਭਲਾ ਕਰੋ ਸਭ ਦੀਆਂ ਅਸੀਸਾਂ ਹੀ ਲਓ ਦਾਮਨ ਆਪਣਾ ਕਦੇ ਵਾਦੂਆਂ ਨਾਲ ਭਰੀ ਦਾ ਨਹੀਂ ਹੁੰਦਾ ਜੇਕਰ ਕੰਮ ਆਪਣਾ ਸਹੀ ਹੋਵੇ ਤੇ ਸਮੇਂ ਸਿਰ ਹੋਵੇ ਜੇਕਰ ਕੰਮ ਆਪਣਾ ਸਹੀ ਹੋਵੇ ਤੇ ਸਮੇਸਰ ਹੋਵੇ ਫਿਰ ਐਵੇਂ ਆਰੇ ਘਰੇ ਕੋਲ ਡਰੀਦਾ ਨਹੀਂ ਹੁੰਦਾ ਜੋ ਹੋਣਾ ਹੈ ਉਹ ਹਰ ਹਾਲ ਹੋ ਕੇ ਹੀ ਰਹਿਣਾ ਜੋ ਹੋਣਾ ਹੈ ਉਹ ਹਰ ਹਾਲ ਹੋ ਕੇ ਹੀ ਰਹਿਣਾ ਜ਼ਿੰਦਗੀ ਮਸਤ ਹੋ ਕੇ ਜਿਉ ਪਤਾ ਘੜੀ ਦਾ ਨਹੀਂ ਹੁੰਦਾ ਕਿs ਵੇਲੇ ਕੀ ਹੋ ਜਾਣਾ ਕਿਹਦੇ ਹਿੱਸੇ ਕੀ ਕੀ ਹੋਣਾ ਕਿਸ ਵਿਲੇ ਕੀ ਹੋ ਜਾਣਾ ਕਿਸ ਦੇ ਹਿੱਸੇ ਕੀ ਕੀ ਹੋਣਾ ਸਦਾ ਇਨਾ ਹੀ ਸੋਚਾਂ ਚ ਐਵੇਂ ਖੜੀਦਾ ਨਹੀਂ ਹੁੰਦਾ ਬੇਗਾਨੀ ਹੋਵੇ ਪੌੜੀ ਉੱਤੇ ਚੜੀਦਾ ਨਹੀਂ ਹੁੰਦਾ ਤੇ ਬਿਨਾ ਜਾਣਕਾਰ ਬੰਦੇ ਕੋਲ ਖੜੀਦਾ ਨਹੀਂ ਹੁੰਦਾ ਪਰਮ ਜੋ ਹੋਣਾ ਹੈ ਉਹ ਹਰ ਹਾਲ ਹੋ ਕੇ ਹੀ ਹੈ ਰਹਿਣਾ ਪਰਮ ਜੋ ਹੋਣਾ ਹੈ ਉਹ ਹਰ ਹਾਲ ਹੋ ਕੇ ਹੀ ਹੈ ਰਹਿਣਾ ਜ਼ਿੰਦਗੀ ਮਸਤ ਹੋ ਕੇ ਜਿਓ ਪਤਾ ਕੜੀਦਾ ਨਹੀਂ ਹੁੰਦਾ ਜ਼ਿੰਦਗੀ ਮਸਤ ਹੋ ਕੇ ਜਿਓ ਪਤਾ ਕੜੀਦਾ ਨਹੀਂ ਹੁੰਦਾ